खैर ते आओ निकल गई बाहर मेरे कैमरा इस वजह से झूमर लगे ने सारे बाकी किसी ने वेखी ना वेखी मस्जिद जरूर देख के जानी। अस्सलाम वालेकुम जी, आज दी वीडियो च मैं ते वासिफ हाइल असी अज घूमण चले हैं कोई जगह वेने चंगी जी। तो वैसे सानू हाइल कोई जगह नहीं मिलन डई, तुसी कोई है भरा वीर दसे सानू हाइल विच कोई प्यारी जी जगह घूमण फिरन लई। असी वेले हां ते साडा बड़ा दिल करदा फिरन नू, ते हुण असी बीज खाने हैं। बीज खाने बीज मैं नहीं खाने, चल चलिए। बाकी साडे नाल अज कोई भी नहीं आया। मेरा हाइल दा मैप जिहड़ा है खुला है हंगर स्टेशन दा, ते अज मेरा इरादा है कि एक डिलीवरी ला के वीडियो बनावा कि ये डिलीवरी जिहड़ी किवें चुकी दी है, किवें एग्जैक्ट लोकेशन ते चाहिदा जिथे आर्डर आंदे ने। तुसी व्लॉगिंग दा शौक रखदे हो ते ओह कैमरा तुहाडे लई बेहतरीन है, बेहतरीन उस तो वधिया कैमरा नहीं है। निकलते असी पए आ ते हुण पता नहीं है जाना किधर नूं आ। ए जगह बड़ी प्यारी है, कैमरा जिहड़ा मैं अपना बाहर कढ दित्ता है, हुण भावें उह च डिग जे। वैसे सही दसा तो असी पहाड़ से कल गए सहाड़ जी वीडियो बनाई है तो चढ़ाई है इतने गए सू नज़र आया बड़ी दूर एक बहुत प्यारी मस्जिद नज़र आई। तो मैं फिर हाइल से सर्च किया हाइल की वही मस्जिद, तो वह मस्जिद का ना आ राजी मस्जिद। इतों यूटर्न लैना हूँ कुबरी का। आओ गया देखी किसी ठोक ना रही, इरादा है मेरा कैमरा बहर कट के एक वीडियो बनाव। हूँ मैं कैमरा बहर कटन लगा जे, कैमरे तो मैं बड़ा खर्चा किया, पैसे लाया सिर्फ यूट्यूब वास्ते। व्लॉगिंग लई मैं कैमरा लिया जी स्पैशल, पहले मैंने मोबाइल से पहले मैं कैमरा अगला चला पिछला चला एवं चला चला मेरा जाता, तो कई बार चंगे चंगे सीन लंघ जी चंगी चंगी गल्ल। कैमरा ही ऐसा लै गया भी जिंद कोई लड़ ही नहीं किसी पास घुमा की, हर पास ही सीन उन्हें व्यू लैने लगे। आप हम कैमरा बहर कट कहता लग्या सीन फिर मैं अच वेखा तो कोई नहीं, बाद पता लगेगा वीडियो एडिटिंग करांगा। आ मुंडा बी बड़े खांदा जे गड्डी च बह के सूरजमुखी दे, इहदे इस गल्लों है बहुत तंग है, इन्हें घर बहना तो अखरोट खाने है, इत्थे आना तो गड्डी च इन्हें बी खाने है। साडा रोज दिल करदा है असीं ना हाइल दे पहाड़ां ते जाके चढ़ना, कोई ऐसा सानूं पहाड़ लभे जिहड़ी छोटी ते जाके चढ़ जाईए असीं, क्योंकि अज तक पहाड़ ते असीं आए नहीं। असीं मैदानी इलाके दा मैं लईए दा ते आ वा मुल्तान दा, ते आओ निकल गई बाहर मेरे कैमरा। ਖਤਰਾ ਕੋ ਆ ਕੇ ਸੋਟੀ ਬੜੀ ਉੱਚੀ ਕਰ ਛੱਡੀ ਮੁੰਡੇ ਨੇ ਇਹ ਵੀਡੀਓ 'ਚ ਗੱਡੀ ਚਲਾਉਣ ਵਾਲਾ ਬੜਾ ਖਤਰਾ ਜੇ ਮੈਂ ਆਖਿਆ ਵੀ ਅੱਜ ਤੋਂ ਬਾਅਦ ਵੀਡੀਓ ਬਣਾਉਣੀ ਹੈ ਤਾਂ ਪੰਜਾਬੀ 'ਚ ਬਣਾਉਣੀ ਹੈ ਨਹੀਂ ਤਾਂ ਨਹੀਂ ਬਣਾਉਣੀ। ਤੂੰ ਆਪਣੇ ਬੀਆਂ ਨੂੰ ਕਿਹ
ਸੀਰੀਅਸ 7000 ਵਿਊ ਹੋ ਗਿਆ ਉਹਦਾ ਤੇ ਸਿਰਫ ਉਹਦਾ ਹੀ ਵਿਊ ਹੋਇਆ ਬਾਕੀ ਤੇ ਵੀਰਾਂ ਨੇ ਮੇਰੇ ਵਾਲੀ ਬਾਕੀ ਤੇ ਵਲੋਗਿੰਗ ਵਾਲੀ ਜਿਹੜੀ ਵੀਡੀਓ ਤੇ ਕੋਈ ਵੀ ਨਾ ਵੇਖੀ ਹੈ ਨਾ ਵਿਊ 20 ਤੋਂ ਵੱਧਦੇ ਹੀ ਨਹੀਂ ਆ ਕੱਲਾਂ ਦੇ ਬੰਦੇ ਉਹ ਕਰ ਦਿਆ ਕਰੋ ਲਾਈਕ ਕਰ ਦਿਆ ਕਰੋ ਸਬਸਕ੍ਰਾਈਬ ਇਹਦੇ ਮੂੰਹ ਨੂੰ ਹੀ ਕਰ ਦਿਓ ਆ ਭਾਵੇਂ ਨਹੀਂ ਵੇਖਣ ਵਾਲਾ ਲੇਕਿਨ ਕਰ ਦਿਓ ਤਿੰਨ ਗੱਡੀਆਂ ਜੀ ਐਕਸੀਡੈਂਟ ਹੋਇਆ ਪਿਆ ਜੇ ਤੇ ਮੈਨੂੰ ਸ਼ਰਮਿੰਦਗੀ ਤੇ ਨਾ ਹੋਵੇ ਮੈਨੂੰ ਕੋਈ ਪੁੱਛ ਲਿਆ ਵੀ ਹਾਂ ਵੀ ਯੂਟਿਊਬ ਵੀਡੀਓ ਬਣਾਉਣਾ ਤੇ ਕਿੰਨੇ ਵਿਊ ਆਉਂਦੇ ਮੈਂ ਅੱਗੋਂ ਕਹੂੰਗਾ ਵੀ ਕੈਮਰਾ ਵੀ ਸਪੈਸ਼ਲ ਲੈ ਲਿਆ ਵਾ ਵੀ ਬੰਦਾ ਲੱਗੇ ਕੋਈ ਇਸ ਕੰਮ 'ਚ ਪ੍ਰੋਫੈਸ਼ਨਲ ਬੰਦਾ ਵਾ ਉਹ ਜਿਹੜਾ ਬੰਦਾ ਨਹੀਂ ਜੇ ਅੱਜ ਕੱਲ੍ਹ ਫੇਮਸ ਹੋਇਆ ਲਾਹੌਰ ਦਾ ਪਾਵਾ ਅਖਤਰ ਲਾਵਾ ਇਹ ਉਹਦਾ ਜਿਹੜਾ ਹੈ ਸਕਾ ਜਿਹੜਾ ਭਤੀਜਾ ਤੇ ਅਗਰ ਕੋਈ ਫੇਮਸ ਹੋਣਾ ਚਾਹੁੰਦਾ ਤੇ 500 ਰਿਆਲ ਇੱਕ ਵੀਡੀਓ ਦਾ ਅਸੀਂ ਲਵਾਂਗੇ 500 ਰਿਆਲ ਇੱਕ ਵੀਡੀਓ ਦਾ ਲਵਾਂਗੇ ਅੱਗੋਂ ਕੋਈ ਫੇਮਸ ਹੋਵੇ ਨੋਟ ਬਣਨ ਦੇ ਆ ਮਸਜਿਦ ਦੇ ਅਸੀਂ ਬਿਲਕੁਲ ਆ ਗਏ ਹਾਂ ਕੋਲ ਤਾਂ ਨਜ਼ਰ ਆਉਣ ਡਈ ਹੋਣੀ ਹੈ ਮਾਸ਼ਾਅੱਲਾ ਬੜੀ ਪਿਆਰੀ ਹੈ ਚਲੀਏ ਇਹਦਾ ਕੰਮ ਹੋਣ ਡਿਆ ਮੇਰੇ ਖਿਆਲ ਜਿਵੇਂ ਬਣੀ ਨੀ ਗੀ ਲੱਗਦੀ ਮੈਨੂੰ ਹਨਾ ਹਾਂ ਜੀ ਵੈਸੇ ਅਜ਼ਾਨ ਦਾ ਟਾਈਮ ਤਾਂ ਕੋਈ ਨਹੀਂ ਲੇਕਿਨ ਗੱਡੀਆਂ ਸਾਰੀਆਂ ਖਲੋਤੀਆਂ ਆਈਆਂ ਇਹ ਪੇਂਟ ਸ਼ੇਟ ਕਰਨ ਡਏ ਜੇ ਸੜਕ ਦੇ ਉੱਤੇ
ਮਸਜਿਦ ਲੱਗ ਗਈ ਤੇ ਸਾਨੂੰ ਹੁਣ ਲੱਭਣ ਨਹੀਂ ਡੇ ਵਜ਼ੂ ਕਰਨ ਲਈ ਹਮਾਮ ਹੀ। ਉਹ ਕਿੱਥੇ ਰਹਿ ਗਏ ਹਮਾਮ? ਔਰ ਇਹ ਹੈ ਹਮਾਮ। ਅਭੀ ਹੁਣ ਅਸੀਂ ਹਮਾਮ 'ਚ ਇੰਟਰ ਹੋਣ ਲੱਗੇ ਹਾਂ ਕਿਤੇ ਯਾਰ ਮੈਨੂੰ ਉਰਦੂ ਵਾਲੀ ਲਾਈਨ ਜਿਹੜੀ ਲੈਣ ਵਾਲੀ ਹੈ, ਮੈਂ ਬਾਅਦ 'ਚ ਫਿਰ ਉਰਦੂ ਵਾਲੀ ਲਾਈਨ 'ਤੇ ਚੜ੍ਹ ਜਾਂਦਾ। ਦੇਖੋ ਇਹਦੇ ਅੰਦਰ ਦੇ ਹਮਾਮ ਮਸਜਿਦ ਦੇ, ਮਾਸ਼ਾ ਅੱਲਾ ਸਾਫ਼ ਸੁਥਰੀ ਅਤੇ ਪਿਆਰੀ। ਇਹ ਦਰਵਾਜ਼ਾ ਖੋਲ੍ਹਦਾ ਰਿਹਾ ਤੂੰ ਕੀ ਦਬਾ ਰਹੇ ਓਏ? ਆਟੋਮੈਟਿਕ ਹੀ ਪਾਗਲਾ। ਅੱਛਾ ਇਹਦੀਆਂ ਟੂਟੀਆਂ ਵੀ ਇੰਜ ਦੀਆਂ ਨੇ ਕਿ ਏਅਰਪੋਰਟ 'ਤੇ ਵੇਖੀ ਦੀਆਂ ਸੀ ਇਹ, ਹੈ ਨਾ? ਅਤੇ ਥੱਲੇ ਇੰਜ ਹੱਥ ਕਰਨੇ 'ਤੇ ਚੱਲ ਪੈਣੀ ਹੈ। ਇਹ ਦੇਖੋ ਪਾਣੀ ਨਹੀਂ ਨਜ਼ਰ ਆਉਂਦਾ ਇੰਨਾ ਪ੍ਰੈਸ਼ਰ। ਘੰਟਾ ਤਾਂ ਇਹਨੂੰ ਸਮਝ ਨਹੀਂ ਆਈ ਵੀ ਟੂਟੀਆਂ ਕਿੱਦਾਂ ਚੱਲਣੀਆਂ ਨੇ। ਅਸੀਂ ਟੂਟੀਆਂ ਲੱਗੀਆਂ ਪੈਰ ਬਾਹਰ ਨਿਕਲੇ ਆ, ਇਹ ਨਹੀਂ ਪਤਾ ਵੀ ਹੱਥ ਥੱਲੇ ਕਰਨਾ ਅਤੇ ਚੱਲਣੀ ਹੈ। ਪੈਰ ਧੋਣੇ ਬੜੇ ਔਖੇ ਅਤੇ ਥੱਲੇ ਅੰਗੂਠਾ ਟੱਚ ਕਰਨਾ ਪੈਂਦਾ, ਨਾਲ ਫਿਰ ਪੈਰ ਧੋਂਦੀ ਹੈ, ਨਾਲੋ ਨਾਲ ਸਫਾਈ ਆਉਂਦੀ ਹੈ। ਅਤੇ ਇਹ ਮੈਂ ਇਹ ਮੁੰਡਾ ਵਾ ਮੇਰੇ ਨਾਲ ਮੁਲਤਾਨ ਦਾ, ਪਾਕਿਸਤਾਨ ਜਿਹਨਾਂ ਟਿਸ਼ੂਆਂ ਦਾ ਮੂੰਹ ਨਹੀਂ ਵੇਖਿਆ ਇੱਥੇ, ਉਹ ਤੋੜ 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 ਪੂਰਾ ਰੂਲਾ ਮੁਕਾ ਛੇੜਿਆ ਉਹਨੇ। ਵੇਖ ਇੰਟਰੀ ਹੋ ਗਈ ਹੈ ਮਾਸ਼ਾ ਅੱਲਾ, ਅੰਦਰੋਂ ਖੁੱਲ੍ਹੀ ਹੈ ਬੜੀ ਜ਼ਿਆਦਾ। ਜੁੱਤੀਆਂ ਕਿਸੇ ਟਿਕਾਣੇ 'ਤੇ ਲਾਈ ਯਾਰ, ਕੀ ਪੜਨ ਲੱਗਾ? ਅਤੇ ਬਹੁਤ ਇਹਦੀ ਹਾਈਟ ਹੈ ਲੇਕਿਨ ਨਜ਼ਰ ਨਹੀਂ ਆ ਰਿਹਾ ਕਲਰ ਦੀ ਵਜ੍ਹਾ ਤੋਂ, ਕਲਰ ਮਿਕਸਿੰਗ ਹੋ ਗਈ ਇਹਦੀ। ਇਹਦਾ ਸੈਕਿੰਡ ਫਲੋਰ ਹੈ, ਹੈ ਨਾ? ਸੈਕਿੰਡ ਫਲੋਰ 'ਤੇ ਚਲੀਏ, ਰਾਜੀ ਬੈਂਕ ਵਾਲਿਆਂ ਦੀ ਹੈ ਨਾ। ਆ ਜਾ, ਉੱਠ ਉੱਠ ਮੇਰੇ ਨਾਲ ਯਾਰ, ਤੂੰ ਮੇਰੇ ਨਾਲ ਕੀ ਟੈਨਸ਼ਨ ਹੈ ਤੈਨੂੰ? ਚੱਲ ਚਲੀਏ। ਸੀਨ ਵੇਖੋ ਕਿੱਡਾ ਕਿੱਡਾ ਯਾਰ, ਵੇਖ ਪੈਰ ਜਿਹੜਾ ਥੱਲੇ ਖੁੱਭ ਜਾਂਦਾ ਜੀ ਸੈਂਟੀ ਸੈਂਟੀ। ਉਹ ਸੰਗਲਾ ਨਾ ਬੰਨਿਆ ਹੈ ਨਾ, ਮੇਨ ਇੱਕ ਹੀ ਸੰਗਲ ਹੈ ਬਈ ਜਿਹਨੂੰ ਜਿਹਨੇ ਭਾਰ ਚੁੱਕਿਆ ਇੰਨਾ ਸਾਰਾ, ਅਤੇ ਇਹ ਤਾਂ ਬੜਾ ਜ਼ਿਆਦਾ ਵਜ਼ਨ ਹੋਣਾ। ਇਹ ਦੇਖੋ ਲੈਨ ਸੀਰੀਜ਼ ਵਿੱਚ ਝੁੰਮਰ ਲੱਗੇ ਨੇ ਸਾਰੇ, ਅਤੇ ਇਹ ਮੁੰਡਾ ਜਿਹੜਾ ਹੈ ਵੱਖਰਾ ਸ਼ੂਟਿੰਗ ਇਹਨੇ ਸ਼ੁਰੂ ਕੀਤੀ। ਉਹ ਪਾਣੀ, ਇਹ ਪਾਣੀ ਹੈ ਜਿਹੜਾ ਪੀਣ ਵਾਲਾ ਮੇਰੇ ਖਿਆਲ। ਪੀਣ ਕੇ ਲਈ ਠੰਡਾ ਪਾਣੀ, ਕੋਈ ਠੰਡਾ ਨਹੀਂ ਚਾਹੀਦਾ ਲੇਕਿਨ ਪੀਣ ਕੇ ਲਈ ਪਾਣੀ ਚਾਹੀਦਾ। ਪਾਣੀ ਬਾਕੀ ਕਿਸੇ ਨੂੰ ਵੇਖੀਏ ਨਾ ਵੇਖੀਏ, ਮਸਜਿਦ ਜ਼ਰੂਰ ਦੇਖ ਕੇ ਜਾਣੀ ਹੈ। ਅਤੇ ਹੁਣ ਸਾਡੇ ਰਹਿ ਗਏ ਸੀ ਟੋਟਲ ਦਿਨ ਗਿਣਤੀ ਦੇ ਇੱਥੋਂ ਜਾਣ ਦੇ, ਉਂਝ ਤਾਂ ਸਾਡੀ ਜ਼ਿੰਦਗੀ ਅੱਲਾ ਖੈਰ ਕਰੇ ਤੁਹਾਡੀਆਂ ਦੁਆਵਾਂ ਨਾਲ ਬਠੇਰੀ ਲੰਬੀ ਹੋਵੇ। ਗਹਿਰਾਈ ਵਿੱਚ ਕੰਮ ਕੀਤਾ ਹੈ, ਖੋਦ ਕੇ ਇਹਨੂੰ ਖੋਦ ਕੇ ਆਉਂਦੇ ਯਾਰ, ਮੈਨੂੰ ਪੰਜਾਬੀ 'ਚ ਪਤਾ ਨਹੀਂ ਲੱਗਦਾ ਹੁਣ, ਥੋੜ੍ਹਾ ਬਹੁਤਾ ਬਰਦਾਸ਼ਤ ਕਰੋ। ਟਾਈਮ ਕਿੰਨਾ ਰਹਿ ਗਿਆ ਉਹਦਾ ਨਮਾਜ਼ ਦਾ? 18 ਮਿੰਟ ਰਹਿ ਗਏ ਨੇ ਨਮਾਜ਼ ਦਾ, ਮਗਰਬ ਦੀ ਟਾਈਮ ਦੀ ਜਿਹੜੀ ਹੈ ਨਮਾਜ਼ ਹੈ ਉਹਦੇ 18 ਮਿੰਟ ਰਹਿ ਗਏ ਨੇ। ਉਰਦੂ, ਫਿਲਪੀਨੀ, ਇੰਡੋਨੇਸ਼ੀ, ਹਿੰਦੀ, ਮਲਿਆਲੀ ਅਤੇ ਸਨਿਆਲੀ, ਤਮਿਲੀ, ਪਸ਼ਤੋ, ਅਸੂਬੀ, ਥੋਬੀ, ਅੰਗਰੇਜ਼ੀ, ਤੁਰਕੀ, ਬੰਗਾਲੀ, ਇਹ ਹਮਾਰੀ ਉਰਦੂ ਹੈ। ਕਿਤਾਬ ਕਾ ਜੋ ਹੈ ਨਾ ਕਿਆ ਲਿਖਾ ਹੈ, ਕੁਰਾਨ ਕਰੀਮ ਕੇ ਆਖਰੀ 3 ਪਾਰੋਂ ਕੀ ਤਫਸੀਰ, ਰਕਾਤ, ਨਮਾਜ਼, ਰੋਜ਼ਾ, ਹੱਜ, ਉਮਰਾ, ਮੁਖਤਲਿਫ ਫਾਇਦੇ ਜਿਹੜੇ ਵੀ ਹੈ, ਦੁਆ ਜ਼ਬਾਨ ਦੇ ਵਿੱਚ ਇਹਨਾਂ ਨੇ ਕਿਤਾਬ ਇੱਥੇ ਰੱਖੀ ਆ। ਉਮਰ ਤੋਂ ਬੜਾ ਮੈਂ ਯਾਰ ਹੈਰਾਨ ਹਾਂ ਵੀ ਇਹ ਇੰਨਾ ਵੱਡਾ ਹੈ, ਇੰਨਾ ਐਡਾ ਵੱਡਾ ਦਾਇਰਾ ਹੈ, ਅਤੇ ਉੱਤੇ ਇੱਕ ਸੰਗਲੀ ਆ ਬਸ, ਉੱਤੇ ਸਿਰਫ ਇੱਕ ਹੀ ਸੰਗਲ ਲੱਗਾ, ਬਾਕੀ ਸਾਰੇ ਸੰਗਲ ਨੇ, ਉੱਤੇ ਇੱਕ ਹੀ ਸੰਗਲ ਆ ਜਿਹੜਾ ਮੇਨ ਆ। ਮਸਜਿਦ ਦੇ ਹਿਸਾਬ ਨਾਲ ਤਾਂ ਬਹੁਤ ਘੱਟ ਰਸ਼ ਆ ਨਾ, ਮੈਂ ਦੇਖਾ ਬਹੁਤ ਜ਼ਿਆਦਾ ਵਾਮ ਆਏਗੀ, ਲੇਕਿਨ ਯਾਰ ਨਾ ਮਸਜਿਦ ਵੱਡੀ ਹੈ ਤਾਂ ਪਤਾ ਨਹੀਂ ਲੱਗਦਾ, ਅਤੇ ਸਫ਼ਾ 2 ਹੋਈਆਂ ਨੇ ਮੁਕੰਮਲ, ਹੈ ਨਾ? ਹੁਣ ਚਲੀਏ ਅੱਲਾ ਫਿਰ ਦੁਬਾਰਾ ਕਿਤੇ ਹਾਇਲ ਕੰਮ ਦੇਗਾ, ਅਤੇ ਫਿਰ ਹਾਇਲ ਜੇ ਆਉਣਾ ਹੋਇਆ ਕਿਸਮਤ 'ਚ ਤਾਂ ਫਿਰ ਇਹ ਦੁਬਾਰਾ ਇਸ ਮਸਜਿਦ ਨੂੰ ਅਸੀਂ ਵਿਜ਼ਿਟ ਕਰਾਂਗੇ ਅਤੇ ਆਵਾਂਗੇ। ਇਹ ਹਮ ਨਿਕਲ ਗਏ ਹੈ ਉਸ ਮਸਜਿਦ ਸੇ ਬਾਹਰ, ਕੁਛ ਲੋਕ ਅਭੀ ਵੀ ਯਹਾਂ ਪੜ੍ਹਨੇ ਆ ਰਹੇ ਹੈ ਨਮਾਜ਼। ਬੜਾ ਹਨੇਰਾ ਹੋ ਗਿਆ ਯਾਰ, ਬੰਦਾ ਰਿਆਜ਼ ਆਉਣ ਡਿਆ ਹੋਵੇ ਨਾ ਅਤੇ ਉਦੋਂ ਇਹ ਮਨਾਰ ਜਿਹੜੇ ਨੇ ਇਹ ਸਾਹਮਣੇ ਨਜ਼ਰ ਆਉਂਦੇ ਹੁੰਦੇ ਨੇ ਹਾਇਲ 'ਚੋਂ, ਜਿਹੜੇ ਨੇ ਸਾਰੇ ਤੋਂ ਉੱਤੇ ਨਜ਼ਰ ਆਉਂਦੇ ਨੇ। ਅਤੇ ਕੱਲ੍ਹ ਅਸੀਂ ਉਹ ਪਹਾੜੀ ਦੀ ਜਿਹੜੀ ਵੀਡੀਓ ਅਸੀਂ ਦੁਬਾਰਾ ਗਏ ਹਾਂ, ਪਹਾੜੀ ਤੋਂ ਇਲਾਵਾ ਸਾਨੂੰ ਕੋਈ ਜਗ੍ਹਾ ਲੱਭਦੀ ਨਹੀਂ, ਨਾ ਸਾਨੂੰ ਪਤਾ ਵੀ ਹਾਲ ਦੇ ਵਿੱਚ ਕੋਈ ਫਿਰਨ ਵਾਲੀ ਜਗ੍ਹਾ ਹੈ ਕਿ ਨਹੀਂ। ਅਤੇ ਉੱਥੇ ਜਾ ਕੇ ਫਿਰ ਸਾਨੂੰ ਇਹਦੇ ਮਨਾਰ ਨਜ਼ਰ ਆਏ, ਅਤੇ ਫਿਰ ਰੇਂਜ 'ਚ ਆਇਆ ਵੀ ਨਹੀਂ ਹੁਣ ਤਾਂ ਹੋ ਕੇ ਜਾਣਾ, ਅਤੇ ਨਾਲੇ ਵੈਸੇ ਵੀ ਸਾਡੇ ਥੋੜ੍ਹੇ ਦਿਨ ਰਹਿ ਗਏ ਸੀ। ਇਹ ਵੀਡੀਓ ਜਿਹੜੀ ਹੈ ਇੱਥੇ ਹੀ ਐਂਡ ਕਰਦੇ ਹਾਂ, ਦੁਆਵਾਂ ਯਾਦ ਰੱਖਿਓ, ਮਿਲਦੇ ਹਾਂ ਅਗਲੀ ਵੀਡੀਓ 'ਚ। ਅਸੀਂ ਅਗਲੀ ਵੀਡੀਓ ਹੁਣ ਬਣਾਉਣ ਲੱਗੇ ਹਾਂ ਡਿਲੀਵਰੀ ਵਾਲੀ, ਅਤੇ ਅਸੀਂ ਹੁਣ ਕਿਸੇ ਡਿਲੀਵਰੀ ਵਾਲੀ ਚੰਗੀ ਜਗ੍ਹਾ 'ਤੇ ਜਾਣਾ, ਉਹ ਤੁਹਾਨੂੰ ਮੈਂ ਡਿਲੀਵਰੀ ਵਾਲੀ ਵੀਡੀਓ 'ਚ ਟੋਟਲ ਦੱਸਾਂਗਾ ਕਿ ਡਿਲੀਵਰੀ ਕਿਵੇਂ ਕਰੀ ਦੀ ਹੈ। ਬਾਏ ਬਾਏ, ਅੱਲਾ ਹਾਫਿਜ਼। ਸਬਸਕ੍ਰਾਈਬ ਕਰੋ, ਲਾਈਕ ਕਰੋ ਔਰ ਖੁਸ਼ ਰਹੋ, ਔਰ ਬੀਜ ਖਾਣੇ ਘੱਟ ਕਰੋ। ਬੜੀ ਬੋ ਆਉਂਦੀ ਹੈ ਜਦੋਂ ਬੀਜ ਖਾਂਦਾ ਹੈ ਨਾ, ਬੜੀ ਬੋ ਆਉਂਦੀ ਹੈ।